بسم اللہ الرحمن الرحیم، السلام علیکم دوستو، بھین بھرا، بزرگو، سب ٹھیک ٹھاک ہو سو؟ امید کرنا سا سارے جتھے بھی ہو سو اللہ تعالیٰ نے حفظ و امان چ ہو سو تے ٹھیک ٹھاک ہو سو. میں بھی ٹھیک ٹھاک ہاں. تساں تکنے پیو اپنا فیملی چینل کامران شہزاد کشمیری. اج تساں دی خدمت چ ایک نئی ویڈیو لے کے حاضر ہویا واں. امید کرنا تساں نے میری ویڈیو لائک کر سو، شیئر کر سو دوستاں کی، تے کامران شہزاد کشمیری یوٹیوب چینل بھی سبسکرائب کر سو. دوستو اتنے صبح کا ٹائم ہے، نو بجے کنا میں ہلکی ہلکی دھپ چڑھی ہے، سردی بھی ہے کافی، اوپر میرپور علاقے دھند پئی ہے، وہ بیک سائڈ تے میرے پہاڑی تے تسی دھند نظر آ رہی ہے، تو ہلکی ہلکی دھپ چڑھی ہے اجے. تو اج میں جلیا سا دینے کم، تو میں چلو تسی اج دینے نا وزٹ کراں. تو آؤ دوستو یارو ہوں جاساں سا دینے، اے تک ہلکی ہلکی دھپ چڑھی ہے ماشاء اللہ، بہت نائس موسم ہونا دیہڑی، رات دھند ہونی ہے ادھر کنا میں. آؤ دوستو یارو ڈلان دینے شہر. بسے کشمیر سونا، بسے کشمیر سونا، کشمیر چ چل وسیے، نیڑے نیڑے بہ کے نی گلاں دلانیاں پہ بسیے، او نیڑے نیڑے بہ کے نی گلاں کشمیر سونا، بسے کشمیر سونا، او کشمیر دے سونے رستے بے اسا پردیسیاں. دوستو میں دینے شہر پہنچا ہاں کہ میں میرے بیک سائڈ تے جی ٹی روڈ ہے دینے دی، تے آؤ تسی ہن اتھے بازار نے وزٹ کرائیے، اتھے کڑی کڑی دکاناں نے کرایا میں دینے شہر اچ. دوستو اے دینا بازار ہے، دینے بازار روڈ جانی ہے اسی لیے ہے، ویگن بھی چلیا اتنے دینے جانے والی ہیں منگلا، سارا دینے بازار ہے. دیکھو سڑکیں کے کنارے ریڑیاں لگی ہیں کہ میں خالی سارا کچھ پلاس کرنے برتن لگے ہیں، اتنے بے شمار دکانوں نے پلاس ہے، شاپنگ سینٹر ہے. فروٹیں ریڑیاں لگی ہیں کہ میں جی سڑکیں کنارے، ماشاء اللہ بہت خوبصورت مالٹے ریڑی سجائی ہے بھائی ہاں، ایسا کچھ مالٹے سبزیاں سبزی ریڑی لگی ہے. بھائی جی تک مختلف ڈرائی فروٹ نے ریڑی لائی نے پرانے پردے، یہ ریڑی لگی ہے جناب، چھوٹے سامان سبزیاں بچیاں نے گرم جلاباں دستانے شاید رکھے ہیں بھائی یار. بس کھلتی ہے دینے منگلا جانی ہے، منگلا شہر کے پاس ہے، بے شمار ریڑیاں اتنے لگی ہیں. دیکھو جی خان صاحب ریڑیاں لائی ہیں، بے شمار سردیاں کی ورائٹی رکھی نے، کوٹ چادر جلاباں شلاباں سارا کچھ رکھے ہیں سردیاں، یہ دینے بازار ریڑیاں لگی ہیں. خان صاحب کڑیاں بھی رکھی ہیں، رمونڈ شمونڈ لائٹ رکھی ہیں سارا، بٹوے رکھے نے، دستانے گرم گرم سبزیاں آ گئی ہوں، بندے لانے موٹر سائیکل پر، یہ دینے بازار دکان سارا، بڑا مصروف بازار ہے ایک نام ہے، اتنے بھی شاپنگ سینٹر بے حسابے بہن، رکشے کھلتے ہیں، چنگچیاں چلیں گیا بازار بچ. تکو جی ماشاء اللہ نار رکھے نہ پائی نہ مالتے، موسمی بھی ہے کہ فروٹ ماشاء اللہ بہت خوبصورت فروٹ لائے نے، آپ سبزی جڑی لائی ہے نا، یہ دینے شہر کنارے جی روڈ نے کنارے ریڑیاں لگی ہیں ماشاء اللہ. تکو مالتے جی بہت خوبصورت ذائقہ دار ہے، نار بھی رکھے نہ پائی نہ. دوستوں لاہور اتوں 192 کلو میٹر ہے، تو منگلا 13 کلو میٹر، تو میرپور 5 کلو میٹر ہے، بورڈ لگیا سائن، یہ روڈ سیدھی ہے جانی ہے منگلا والے پاس بھی، تو لاہور والی سائڈ کا نام ہے. یہ سارا دینا بازار ہے جناب، جی ٹی روڈ ہے نال بازار واقع ہے.
ਅਸਾਂ ਤਾਂ ਵੈਗਣਾ ਚੱਲੀਆਂ ਨੇ ਨਾ ਮੈਂ ਮੰਗਲਾ ਦੀ ਨੇ ਰੂਟਾ ਪਰ ਜਾਣੀਆਂ ਨੇ ਆਈ ਅਸਾਂ ਚਿੰਗਚੀਆਂ ਚੱਲੀਆਂ ਨੇ ਨਾਲ ਗਾ ਪਿੱਛਾ ਗਰਾਨ ਵੈਗਣਾ ਤਾਂ ਆਈ ਅਸਾਂ ਨੇ ਮੰਗਲਾ ਜਾਣੀਆਂ ਨੇ ਤੇ ਦੀਨੇ ਜਾਣੀਆਂ ਨੇ ਬੇਸ਼ੁਮਾਰ ਇੱਥੇ ਵੀ ਦੁਕਾਨਾਂ ਨੇ ਸ਼ਾਪਿੰਗ ਸੈਂਟਰ ਨੇ ਸਬਜ਼ੀ ਫਰੂਟਾਂ ਨੇ ਕਰਿਆਨੇ ਨੇ ਦੁਕਾਨਾਂ ਲਗਾਉਣਾ ਨੇ ਦੋਸਤੋ ਇਹ ਰੋਡ ਜਿਹੜੀ ਹੈ ਇਹ ਪਿੰਡੀ ਰਾਵਲ ਪਿੰਡੀ ਇਸਲਾਮਾਬਾਦ ਤੋਂ ਗੱਡੀਆਂ ਆ ਰਹੀਆਂ ਕਹਿੰਦਾ ਮੈਂ ਰੋਡ ਰਾਵਲ ਪਿੰਡੀ ਇਸਲਾਮਾਬਾਦ ਜਾਣੀ ਹੈ ਇਹ ਸਾਹਮਣੇ ਹੋਟਲ ਵੀ ਹੈ ਕਹਿੰਦਾ ਮੈਂ ਜੀ ਬੇਸ਼ੁਮਾਰ ਪਲਾਜ਼ੇ ਨੇ ਕਹਿੰਦਾ ਮੈਂ ਜੀ ਇਹ ਰੋਡ ਜਿਹੜੀ ਹੈ ਇਹ ਦੀਨੇ ਜੇਹਲਮ ਜਾਣੀ ਹੈ ਮੰਗਲਾ ਵਾਲੀ ਸਾਈਡ ਕਹਿੰਦਾ ਮੈਂ ਜੀਟੀ ਰੋਡ ਬੇਸ਼ੁਮਾਰ ਟ੍ਰੈਫਿਕ ਹੋਣੀ ਹੈ ਇਹਨਾਂ ਰੋਡਾਂ ਪਰ ਕਹਿੰਦਾ ਮੈਂ ਜੀ ਇਹ ਤੱਕੋ ਗੱਡੀਆਂ ਪਿੰਡੀ ਇਸਲਾਮਾਬਾਦ ਤੋਂ ਆ ਰਹੀਆਂ ਕਹਿੰਦਾ ਮੈਂ ਜਿਹੜੇ ਮੋਟਰਸਾਈਕਲ ਆ ਰਹੇ ਕਹਿੰਦਾ ਮੈਂ ਇਸ ਸਾਈਡ ਗੁਜਰਹਾਨ ਸਵਾਤ ਵਾਲੇ ਪਾਸੇ ਰੋਡਾਂ ਜਾਣੀਆਂ ਨੇ ਕਹਿੰਦਾ ਮੈਂ ਜਿਹੜੀ ਰੋਡ ਹੈ ਦੋਸਤੋ ਇਹ ਭਾਜਾ ਕਿ ਫਰੂਟਾਂ ਜਿਹੜੀ ਲਾਈ ਹੈ ਇਹਨਾਂ ਸਾਰਾ ਫਰੂਟ ਰੱਖਿਆ ਸੇਬ ਮਾਲਟੇ ਅੰਗੂਰ ਅਮਰੂਦ ਕੇਲਾ ਮਾਸ਼ਾਅੱਲਾ ਬਹੁਤ ਖੂਬਸੂਰਤ ਜਿਹੜੀ ਸਜਾਈ ਨੇ ਸਭੀ ਰੱਖੇ ਨੇ ਚਲ ਭਾਈ ਠੀਕ ਹੋ ਅਮਰੂਦ ਕਿਸ ਤਰ੍ਹਾਂ ਲਾਏ ਨੇ ਠੀਕ ਹੈ ਤੇ ਇਹ ਮਾਲਟੇ ਤਾਂ ਸੇਬ ਠੀਕ ਹੈ ਤਾਂ ਕੇਲਾ ਠੀਕ ਹੈ ਹੋਰ ਸੁਣਾਓ ਇਹ ਕਿਹੜਾ ਬਾਜ਼ਾਰ ਹੈ ਠੀਕ ਹੈ ਦੀਨਾ ਬਾਜ਼ਾਰ ਹੈ ਠੀਕ ਹੈ ਜਨਾਬ ਦੇਖੋ ਜੀ ਪੈ ਰਹੇ ਕਿ ਪਕੌੜਿਆਂ ਸਮੋਸਿਆਂ ਜਿਹੜੀ ਲਾਈ ਹੈ ਟਿੱਕੀਆਂ ਰੱਖੀਆਂ ਨੇ ਗਰਮਾ ਗਰਮ ਪਕੌੜੇ ਕੱਢ ਰਹੇ ਦੇਖੋ ਭੈਰੀ ਮਾਸ਼ਾਅੱਲਾ ਬਹੁਤ ਜ਼ਾਇਕੇਦਾਰ ਪਕੌੜੇ ਨਿਕਲਣਾ ਮੈਂ ਕੀ ਹਾਲ ਆ ਭਾਅ ਜੀ ਠੀਕ ਹੋ ਕਿਆ ਨਾਂ ਤੁਸਾਂ ਨਾਂ ਠੀਕ ਹੈ ਸਰ ਬੜੇ ਪਕੌੜੇ ਗਰਮਾ ਗਰਮ ਬਣਾ ਰਹੇ ਸਰਕਾਰ ਕੰਮ ਕਾਜ ਠੀਕ ਆ ਹੋਰ ਇਹ ਕਿਹੜਾ ਬਾਜ਼ਾਰ ਹੈ ਜਨਾਬ ਇਹ ਬਾਜ਼ਾਰ ਕਿਹੜਾ ਵੈ ਠੀਕ ਹੈ ਜਨਾਬ ਇਹ ਜਨਾਬ ਦੀਨਾ ਸ਼ਹਿਰ ਨੇ ਮਸ਼ਹੂਰ ਪਕੌੜੇ ਜਨਾਬ ਭਾਅ ਜੀ ਕੱਢਣੇ ਕਹਿੰਦਾ ਦੇਖੋ ਗਰਮਾ ਗਰਮ ਪਕੌੜੇ ਕੱਢ ਰਹੇ ਨੇ ਟਿੱਕੀਆਂ ਵੀ ਆਲੂ ਵਾਲੀਆਂ ਸਮੋਸੇ ਵੀ ਆਏ ਨੇ ਮਾਸ਼ਾਅੱਲਾ ਪਕੌੜੇ ਕਹਿੰਦਾ ਜਿਹੜੀ ਲਾਈ ਹੈ ਇਹਨਾਂ ਇਹ ਦੀਨੇ ਬਾਜ਼ਾਰਾਂ ਨੇ ਮਸ਼ਹੂਰ ਪਕੌੜੇ ਜਨਾਬ ਇਹਨਾਂ ਕੋਲ ਲੱਭਣੇ ਨੇ ਸਮੋਸਾ ਕਿਤਨੇ ਨੇ ਤੇ ਤੇ ਪਕੌੜੇ ਕਿਸ ਤਰ੍ਹਾਂ ਪਾਣ ਮਹਿੰਗ ਭਾਈ ਕਿਆ ਬਾਣੀ ਹੈ ਬਹੁਵੇਂ ਥੋੜ੍ਹੀ ਹੈ ਚਲੋ ਜੀ ਅੱਲਾ ਖੈਰ ਕਰਸੀ ਜਨਾਬ ਹਾਂ ਦੋਸਤੋ ਪੈਰਾਂ ਗੁੜ ਵੇਚਣੇ ਪੈਣ ਆਹ ਉਹਨਾਂ ਨੂੰ ਪੁੱਛੀਏ ਗੁੜ ਕਿਸ ਤਰ੍ਹਾਂ ਕਿਲੋ ਹੈ ਕਿਆ ਹਾਲ ਆ ਭਾਅ ਜੀ ਠੀਕ ਹੋ ਕਿਸ ਤਰ੍ਹਾਂ ਗੁੜ ਲਾਏ ਜੀ ਪਿਸ਼ਾਵਰ ਸੇ ਕਿਸ ਤਰ੍ਹਾਂ ਕਿਲੋ ਹੈ ਠੀਕ ਹੈ ਤੇ ਦੁਬਾਰਾ ਜਿਸ ਫਿਰ ਕਿਸ਼ਮਿਸ਼ ਲੱਗੀ ਹੈ ਇਹ 400 ਰੁਪਏ ਕਿਲੋ ਹੈ ਤੱਕੋ ਜੀ ਇਹ ਪਿਸ਼ਾਵਰੀ ਗੁੜ ਹੈ ਸਾਦਾ ਵੀ ਤਾਂ ਕਿਸ਼ਮਿਸ਼ ਵੀ ਲੱਗੀ ਹੈ ਕਿਸ਼ਮਿਸ਼ ਵਾਲਾ 400 ਰੁਪਏ ਕਿਲੋ ਹੈ ਤਾਂ ਦੁਆ ਕਿਸ ਤਰ੍ਹਾਂ ਕਿਲੋ ਪਾਏ ਭਾਈ ਜੀ ਜੀ ਇਹ ਕਿਸ ਤਰ੍ਹਾਂ ਕਿਲੋ ਪਾਏ ਇਹ 150 ਰੁਪਏ ਕਿਲੋ ਹੈ ਇਹ ਪਿਸ਼ਾਵਰ ਤੋਂ ਆਉਣੇ ਹੋ ਠੀਕ ਹੈ ਜੀ ਇਹ ਦੀਨੇ ਬਾਜ਼ਾਰਾਂ 'ਚ ਸਰ ਗੁੜ ਵੇਚਣੇ ਪੈਣ ਸਰੂਕੀ ਬਰਾਪਣੀ ਪਰ ਤੱਕੋ ਜੀ ਮਾਸ਼ਾਅੱਲਾ ਸਰਦੀਆਂ 'ਚ ਬੰਦੇ ਖਾਣੇ ਗੁੜ ਕਰਾਂ ਮੈਂ ਕਿਸ਼ਮਿਸ਼ ਵਾਲਾ ਗੁੜ ਹੈ ਇਹ ਪਿਸ਼ਾਵਰੋਂ ਆਉਣੇ ਨੇ ਮਾਲ ਅਸਾਂ ਆਉਣੇ ਹਾਂ ਤਾਂ ਇਹ ਸਾਰਾ ਦੀਨੇ ਬਾਜ਼ਾਰ ਹੈ ਜਨਾਬ ਬਹੁਤ ਵੱਡਾ ਬਾਜ਼ਾਰ ਹੈ ਦੋਸਤੋ ਦੀਨਾ ਬਾਜ਼ਾਰ ਹੈ ਸਾਰਾ ਤੱਕੋ ਰੇਹੜੀਆਂ ਲੱਗੀਆਂ ਕਹਿੰਦਾ ਮੈਂ ਸਾਰਾ ਫਰੂਟਾਂ ਨੀਆਂ ਬੇਸ਼ੁਮਾਰ ਵੱਡਾ ਬਾਜ਼ਾਰ ਹੈ ਤੱਕੋ ਰਿਕਸ਼ੇ ਵੀ ਖਲਦੇ ਨੇ ਬੇਸ਼ੁਮਾਰ ਟ੍ਰੈਫਿਕ ਹੈ ਇੱਥੇ ਬਹੁਤ ਬਿਜ਼ੀ ਬਾਜ਼ਾਰ ਹੈ ਇਹ ਦੀਨਾ ਬਾਜ਼ਾਰ ਹੈ ਲੋਕ ਇੱਥੇ ਸ਼ਾਪਿੰਗ ਕਰਨ ਤਾਂ ਆਉਣੇ ਕਹਿੰਦਾ ਮੈਂ ਕਰਿਆਨੇ ਨਹੀਂ ਆ ਹੋਰ ਸ਼ਾਪਿੰਗ ਮਾਲ ਨੇ ਸਾਰੀਆਂ ਦੁਕਾਨਾਂ ਮੌਜੂਦ ਨੇ ਇੱਥੇ ਤੱਕੋ ਜੀ ਲੰਡਨ ਕੀ ਸ਼ਹਿਜ਼ਾਦੀ ਫੋਰਡ ਵੈਗਨ ਇਹ ਤਾਂ ਹੁਣ ਖਤਮ ਹੋ ਗਈਆਂ ਕਹਿੰਦਾ ਮੈਂ ਇੱਥੇ ਦੀਨੇ ਚੱਲੀਆਂ ਕਹਿੰਦਾ ਵੈਗਣਾ ਸਵਾਰੀਆਂ ਸਵਾਰੀਆਂ ਢੋਣੀਆਂ ਨੇ ਗਰਾਵਾਂ 'ਚ ਮੰਗਲਾ ਵੀ ਜਾਣੀਆਂ ਦੀਨੇ ਬੇਸ਼ੁਮਾਰ ਇੱਧਰ ਫੋਰਡ ਵੈਗਣਾ ਜਨਾਬ ਮਾਸ਼ਾਅੱਲਾ ਬਹੁਤ ਬਹੁਤ ਖੂਬਸੂਰਤ ਵੈਗਨ ਰੱਖੀ ਆ ਬੰਦਿਆਂ ਇੱਥੇ ਚਿੰਗਸੀ ਰਕਸ਼ੇ ਵੀ ਬਹੁਤ ਚੱਲੇ ਨੇ ਬਹੁਤ ਬੜਾ ਬਾਜ਼ਾਰ ਹੈ ਇਹ ਰੋਡ ਹੈ ਅਤੇ ਬਾਜ਼ਾਰ ਹੈ ਸੱਜੀ ਸਾਈਡ ਬਸ ਬਣਦੇ ਨੇ ਇਹ ਬਾਹਰ ਸਾਹਮਣੇ
ਹੋਟਲ ਅਲ ਕੋਸਰ ਹੈ ਤੇ ਇਕਬਾਲ ਹੋਟਲ ਹੈ ਤੇ ਬਹੁਤ ਮਸ਼ਹੂਰ ਹੋਟਲ ਨੇ ਕਨਾਵਾ ਜੀ ਜਿੰਨੇ ਸ਼ਹਿਰ ਨੇ ਕਨਾਵਾ ਹੈ ਖਾਣੇ ਬਹੁਤ ਆਣੇ ਦਾਲ ਲੱਭਣੇ ਕਨਾਵਾ ਜੀ ਇਹ ਦੇਖੋ ਪਾਰਕਿੰਗ ਏਰੀਆ ਸਾਰਾ ਕਨਾਵਾ ਜੀ ਇਹ ਸਾਰਾ ਦਿਨੇ ਬਾਜ਼ਾਰ ਹੈ ਇਹ ਪਾਇਰਾ ਹੈ ਕਿਸ ਨੇ ਨਾਲ ਕਨਾਵਾ ਰੇੜੀ ਬਰਗਰ ਲਾਈ ਹੈ ਕਨਾਵਾ ਜੀ ਕਿੰਗ ਬਰਗਰ ਕਨਾਵਾ ਪਾਇਰੀ ਬਰਗਰ ਤਿਆਰ ਕਰ ਰਹੇ ਨੇ ਕਨਾਵਾ ਸਾਰੇ ਦਿਨੇ ਬਾਜ਼ਾਰ ਨੇ ਮਸ਼ਹੂਰ ਬਰਗਰ ਨਾ ਜਿਹੜਾ ਰੇੜੀ ਭਾਈਰਾ ਲਾਈ ਹੈ ਕਿੰਗ ਬਰਗਰ ਹਾਟ ਐਂਡ ਸਪਾਈਸੀ ਇਹ ਦਿਨੇ ਨੇ ਮਸ਼ਹੂਰ ਬਰਗਰ ਬਣਾਉਣੇ ਨੇ ਭਾਈਰੀ ਕਨਾਵਾ ਜੀ ਇਹ ਤੱਕੋ ਬਰਗਰ ਬਣਾ ਰਹੇ ਨੇ ਟਿੱਕੀਆਂ ਪਈਆਂ ਨੇ ਅੱਡਾ ਮਰ ਰਿਹਾ ਇਹ ਭਾਈਰਾ ਜੀ ਟੀ ਰੋਡਾਂ ਨਾਲ ਆਪਣੀ ਰੇੜੀ ਲਾਈ ਹੈ ਕਨਾਵਾ ਜੀ ਬੜੇ ਮਸ਼ਹੂਰ ਬਰਗਰ ਨੇ ਦਿਨੇ ਨੇ ਕਨਾਵਾ ਆਓ ਭਾਈਰਾ ਨਾਲ ਗੱਲਬਾਤ ਕਰੀਏ ਕਨਾਵਾ ਜੀ ਇਹ ਤੱਕੋ ਬਰਗਰ ਤਿਆਰ ਹੋ ਰਹੇ ਨੇ ਮਾਸ਼ਾ ਅੱਲਾ ਬਹੁਤ ਜ਼ਾਇਕੇਦਾਰ ਬਰਗਰ ਬਣਾਉਣੇ ਨੇ ਦਿਨੇ ਨੇ ਮਸ਼ਹੂਰ ਬਰਗਰ ਖਾਣੇ ਆਵਣ ਅਤੇ ਅਲਕੋਸਰ ਹੋਟਲਾਂ ਨਾਲ ਇਹਨਾਂ ਰੇੜੀ ਲਾਈ ਹੋਣੀ ਹੈ ਕਨਾਵਾ ਜੀ ਕਿੰਗ ਬਰਗਰ ਦੇ ਨਾਂ ਤਾਂ ਮਸ਼ਹੂਰ ਹੈ ਰੇੜੀ ਕਨਾਵਾ ਇੱਥੇ ਬੇਸ਼ ਬਹੁਤ ਜ਼ਾਇਕੇਦਾਰ ਬਰਗਰ ਲੱਭਣੇ ਕਨਾਵਾ ਤਾਂ ਤੁਸੀਂ ਦਿਨੇ ਜ਼ਿਲ੍ਹੇ ਵੀ ਚੱਕਰ ਲਾਓ ਅਤੇ ਜੇ ਜ਼ਾਇਕੇਦਾਰ ਬਰਗਰ ਖਾਣੇ ਆਵਣ ਕਨਾਵਾ ਤਾਂ ਮਜ਼ੇਦਾਰ ਤਾਂ ਇੱਥੇ ਕਿੰਗ ਬਰਗਰ ਜਿਹੜੀ ਰੇੜੀ ਅਲਕੋਸਰ ਹੋਟਲ ਦੇ ਸਾਹਮਣੇ ਇੱਥੇ ਆ ਕੇ ਖਾਓ ਕਨਾਵਾ ਤੱਕੋ ਜੀ ਮਾਸ਼ਾ ਅੱਲਾ ਅੰਡਾ ਬਣਾ ਰਹੇ ਨੇ ਬਰਗਰਾਂ ਵਾਸਤੇ ਟਿੱਕੀ ਲਾ ਰਹੇ ਨੇ ਕਨਾਵਾ ਟਿੱਕੀ ਲਾ ਛੋੜੀ ਨੇ ਮਾਇਨੀਜ਼ ਬਾਈ ਨੇ ਬੰਦ ਚੰਦ ਕਨਾਵਾ ਤਾਂ ਭਾਈਰਾਂ ਨਾਲ ਗੱਲ ਵੀ ਕਰਾ ਸਾਂ ਤੁਸੀਂ ਅੰਡਾ ਬਣਾ ਲਵਣ ਥੋੜ੍ਹਾ ਕਨਾਵਾ ਸਲਾਮ ਅਲੈਕੁਮ ਭਾਈ ਜੀ ਭਾਈ ਜੀ ਕਿਆ ਨਾਂ ਥਾ ਨਾਮ ਸ਼ਹਿਜ਼ਾਦ ਮਾਸ਼ਾਅੱਲਾ ਜੀ ਬਹੁਤ ਪਿਆਰਾ ਨਾਂ ਤੇ ਕਿਤਨੇ ਨੇ ਬਰਗਰ ਦੇਣੇ ਹੋ ਬਰਗਰ 120 ਰੁਪਏ ਠੀਕ ਹੈ ਤੇ ਕਿਤਨਾ ਅਰਸਾ ਹੋ ਗਿਆ ਇਹ ਕੰਮ ਕਰਨੇ ਹੋ ਨਵਾਂ ਕੰਮ ਸਟਾਰਟ ਕੀਤਾ ਵੈਸੇ 18 ਸਾਲ ਹੋ ਗਏ ਠੀਕ ਹੈ ਤੇ ਇਹ ਦਿਨੇ ਨਾ ਕਿਹੜਾ ਬਾਜ਼ਾਰ ਰੱਖਣਾ ਮੈਂ ਦਿਨਾ ਬਾਜ਼ਾਰ ਹੈ ਦਿਨਾ ਬਾਜ਼ਾਰ ਪੈਂਦਾ ਠੀਕ ਹੈ ਤੇ ਰੇੜੀ ਇਹ ਜਿਹੜੀ ਸਵੇਰ ਕਿਹੜਾ ਖੋਲਨੇ ਹੋ ਤੇ ਕਿਹੜਾ ਬੰਦ ਕਰਨੇ ਹੋ ਸਵੇਰ 10 ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਠੀਕ ਹੈ ਜੀ ਭਾਈ ਤੇ ਇਹ ਬਰਗਰ ਜਿਹੜੇ ਬੰਦ ਇਹ ਤੂੰ ਦਿਨੇ ਤੋਂ ਲੈਣੇ ਬੇਕਰੀ ਤੋਂ ਨਹੀਂ ਲਾਲੇ ਮੂਸੇ ਤੋਂ ਮੰਗਾ ਰਹੇ ਜੀ ਠੀਕ ਹੈ ਲਾਲੇ ਮੂਸੇ ਤੋਂ ਤੇ ਕੰਮ ਕਾਜ ਠੀਕ ਹੈ ਤੁਹਾਡਾ ਜਨਾਬ ਅਲਹਮਦੁਲਿਲਾ ਮਾਸ਼ਾਅੱਲਾ ਜੀ ਤੁਸੀਂ ਤੱਕਿਆ ਮੈਂ ਬਰਗਰ ਬਹੁਤ ਸਹੀ ਬਣਾ ਰਹੇ ਹੋ ਕਨਾ ਮੈਂ ਜੀ ਜ਼ਾਇਕੇਦਾਰ ਬਰਗਰ ਨੇ ਕਨਾ ਮੈਂ ਹੋਰ ਸੁਣਾਓ ਇੱਥੇ ਦਿਨੇ ਸ਼ਹਿਰ ਨੇ ਕਿਹੜੀ ਚੀਜ਼ ਹੋਰ ਮਸ਼ਹੂਰ ਹੈ ਹਾਂਜੀ ਕਾਫੀ ਜ਼ਿਆਦਾ ਚੀਜ਼ਾਂ ਮਸ਼ਹੂਰ ਨੇ ਠੀਕ ਹੈ ਕੋਈ ਖਾਸ ਇੱਕ ਜਗ੍ਹਾ ਮਸ਼ਹੂਰ ਹੋਵੇ ਕਨਾ ਮੈਂ ਕੋਈ ਦੁਕਾਨ ਜਾਂ ਕੋਈ ਇਸ ਤਰ੍ਹਾਂ ਚੀਜ਼ ਇਸ ਤਰ੍ਹਾਂ ਤੁਸੀਂ ਨਹੀਂ ਡੋਡੋ ਹੋ ਗਿਆ ਅਮੀਨ ਡੋਡੋ ਹੋ ਗਿਆ ਠੀਕ ਹੈ ਜੈਨ ਲਾਲ ਠੀਕ ਹੈ ਉਸ ਤੋਂ ਬਾਅਦ ਅਜਵਾ ਬੇਕਰੀ ਜਿਆ ਠੀਕ ਹੈ ਜਵੇ ਸਵੀਟ ਇਸ ਤਰ੍ਹਾਂ ਦੀ ਮਤਲਬ ਕਾਫੀ ਸ਼ਾਪਾਂ ਠੀਕ ਹੈ ਮੈਂ ਨਵਾਂ ਆਇਆ ਇੱਥੇ ਠੀਕ ਹੈ ਠੀਕ ਹੈ ਚਲੋ ਜੀ ਮਾਸ਼ਾ ਅੱਲਾ ਤੁਹਾਨੂੰ ਬਹੁਤ ਤੁਹਾਡੇ ਜਿਹੜੀ ਸਜਾਈ ਹੈ ਜਨਾਬ ਤਾਲਾ ਥਾਂ ਜਿੱਧਰ ਉਹਦੀ ਬਰਕਤ ਪੈ ਤੁਹਾਨੂੰ ਗੱਲ ਕਰਕੇ ਖੁਸ਼ੀ ਹੋਈ ਹੈ ਜਨਾਬ ਸ਼ੁਕਰੀਆ ਮਿਹਰਬਾਨੀ ਜਨਾਬ ਬਰਗਰ ਨਾਲ ਠੀਕ ਲੱਗਿਆ ਸੀ ਕਨਾਵਾ ਇਹਨਾਂ ਭੈਣਾਂ ਤੁਸੀਂ ਗੱਲਬਾਤ ਕਰਾਈ ਹੈ ਮਾਸ਼ਾ ਅੱਲਾ ਬਹੁਤ ਮਜ਼ੇਦਾਰ ਬਰਗਰ ਬਣਾਉਣੇ ਕਨਾਵਾ ਜੀ ਮਸ਼ਹੂਰ ਬਰਗਰ ਜਿਹੜੀ ਲਾਈ ਹੈ ਇਹਨਾਂ ਕਨਾਵਾ ਇਹ ਸਾਰਾ ਦਿਨੇ ਬਾਜ਼ਾਰ ਹੈ ਜਨਾਬ ਇਹਨਾਂ ਰੇੜੀ ਲਾਈ ਹੈ ਬਰਗਰਾਂ ਨੇ ਕਨਾਵਾ ਅਤੇ ਗੱਲਬਾਤ ਕਰਾਈ ਹੈ ਇਹਨਾਂ ਨਾਲ ਕਨਾਵਾ ਬਹੁਤ ਬੜਾ ਹੈ ਬਾਜ਼ਾਰ ਹੈ ਕਨਾਵਾ ਜੀ ਦੀਨਾ ਇਹ ਦੇਖੋ ਮੈਂ ਰੋਡਾ ਜਿੱਥੇ ਗੱਡੀਆਂ ਆ ਰਹੀਆਂ ਨੇ ਇਹ ਸਾਰੀਆਂ ਗੱਡੀਆਂ ਪਿੰਡ ਇਸਲਾਮਾਬਾਦ ਜਾ ਰਹੀਆਂ ਗੁਜਰਾਤ ਵਾਲੀ ਸਾਈਡ ਜਿਹੜੀ ਪਾਲੀ ਰੋਡ ਆ ਉਹ ਮੰਗਲਾ ਜਾਣੀ ਹੈ ਕਨਾਵਾ ਦੀਨੇ ਰੋਡ ਕਨਾਵਾ ਤਾਂ ਇਹ ਗੱਡੀਆਂ ਇਸਲਾਮਾਬਾਦ ਰਾਵਲਪਿੰਡੀ ਜਾ ਰਹੀਆਂ ਨੇ ਮਾਸ਼ਾ ਅੱਲਾ ਜਿੱਥੇ ਰੋਡ ਹੈ ਇੱਥੇ ਬਹੁਤ ਟ੍ਰੈਫਿਕ ਹੋਣੀ ਹੈ ਕਨਾਵਾ ਜੀ ਆਰ ਪਾਰ ਬਹੁਤ ਪਲਾਜ਼ੇ ਕਨਾਵਾ ਜੀ ਅੱਗੇ ਪਿੱਛੇ ਨਾ ਤਾਂ ਕੋਈ ਟਰੱਕ ਜਾ ਰਿਹਾ ਮਾਸ਼ਾ ਅੱਲਾ ਜੀ ਟੀ ਰੋਡਾ ਪਰ ਜੀ ਬਹੁਤ ਖੂਬਸੂਰਤ ਟਰੱਕ ਸਜਾਇਆ ਨਾ ਤਾਂ ਕੋ ਜੀ ਨਾ ਤਾਂ ਕੋਈ ਹੋਰ ਟਰੱਕ ਉਧਰੋਂ ਆ ਰਿਹਾ ਜੀ ਟੈਂਪਰ ਇਸ ਕੀ ਆਖਣੇ ਨੇ ਮਾਸ਼ਾ ਅੱਲਾ ਤਾਂ ਕੋ ਜੀ ਪੱਖੇ ਲੱਗੇ ਨੇ ਪਰ ਸਾਂਝ ਨਹੀਂ ਮੇਰੀ ਵੀਡੀਓ ਲਾਈਕ ਕਰ ਸੋ ਅਤੇ ਸ਼ੇਅਰ ਕਰ ਸੋ ਦੋਸਤਾਂ ਕੀ ਤਾਂ ਕਮਰਾਨ ਸ਼ਹਿਜ਼ਾਦ ਕਸ਼ਮੀਰੀ ਯੂਟਿਊਬ ਚੈਨਲ ਵੀ ਸਬਸਕ੍ਰਾਈਬ ਕਰ ਸੋ ਵੀਡੀਓ ਸੋ ਤੱਕ ਸੋ ਤਾਂ ਮੇਰੀ ਇੰਜੋਏ ਕਰ ਸੋ ਮਿਲਦੇ ਹਾਂ ਨੈਕਸਟ ਵੀਡੀਓ ਤੱਕ ਸਾਰੇ ਦੋਸਤ ਯਾਰ ਆਪਣਾ ਖਾਸ ਖਿਆਲ ਰੱਖੇ ਖੁਦਾ ਹਾਫਿਜ਼।